सुडावन कहे की चित है मन भावन कहे की जित है जिनगढ़ कोट के कंचन के
यहां परपंच बदावन परपंच बंधावन कहे कबीर ते अंते मुक्ते कहे कबीर ते अंते मुक्ते जिन हृदय राम रसाए जिन हृदय राम रसायन काहे की जत है काहे की जत है मन भावन काहे की जब जम आए केश ते पकरे जब जम आए केश ते पकरे हर को नाम छुड़ावन काहे की जित है काहे की जित है मन भावन काहे काहे की जित है मन भावन काहे की जित है मन भावन जब जम आए केस ते पकड़े जब जम आए केस ते पकड़े ते हर को नाम छुड़ावन काहे की जित है मन भावन जिन गाड़ कोट दिए कंचन के जिन गाड़ कोट दिए कंचन के
छोड़ गया सो रावण। पौड़ी अपीन भोग भोग के पौड़ी अपीन भोग भोग के हुए पसुमड़ पौर सिलाया वड्डा हो दुनिदा गल संगल घात गल संगल घात चलाया काहे की जित है मन भावन तेरे हाथ की। एक लफ्ज के द्वारा इस स्पष्ट किया गया है जदों मनुख चलता है जे अपनी मर्जी नाल चले ता वो फैसला करदा मैं किथे जाना है। किस सवारी ते जाना है किस दिशा विच जाना है किस स्पीड विच जाना है सारा कुछ उन्दी अपनी मर्जी ते निर्भर होंदा है क्योंकि वो अपनी मर्जी नाल चलिया है। ऐथे लफज है चलाया चलिया ने मैं बहुत देर हुई एक बार गुरमुख ते मनमुख की परिभाषा अर्ज करदे हां क्या सी भाई साहब भाई गुरदास जी ने गुरमुख दे जान नू चलाया नहीं आख्या। आप पढ़ने हैं गुरमुख जन्म सवार गुरमुख जन्म सवार डर के चले आ उत्ते लफ़्ज़ चलिया वर चले आया अपनी मर्जी नाल पर जिथे ये लाइन आई है कि मनमुख भोग भोगन वाला संसारिक सुखा विच गलतान भावें जिड्डा वड्डा दुनियादार होवे दुनिया उसकी मुट्ठी विच होवे वड्डा हुआ दुनियादार। बाबा कबीर ने भी जेड़ा लफज वरतिया इसे लिए वरतिया हुण रावण तो वड्डा दुनियादार मैं किनू आखा कबीर आख भावें बहुत सारिया गल्लां गुरबाणी विच जो प्रचलित मुहावरे ने जो प्रचलित साखियां इतिहास ने उन्हां दी एग्जाम्पल है भावें अज दा समाज उन या अज दी साइंस उन मन्ने ना मन्ने वक्री गल है। रावण दे संबंध विच आख्या जांदा है हालांकि अज भी लंका तो मौजूद है देश पर उनके पुराने मिथिहास विच ये गल आ गई कि उन्हें उत्थे जड़ा किला उसारिया
जिंदे विच अपनी उसकी रिहायश सी, अपना घर बनाया, सोने दा सी, सोने लंका, सोने वाड़ी, लंका गढ़, सोने का भया, मूर्ख रावण क्या ले गया। इत्थे बाबा कबीर जी ने भी वो गल कहन लगे, जदों मैं वड्डा होया दुनियादार गुरु नानक दे कहे होए उस लफ्ज़ नूं वाचना ते सोचना, रावण नालों वड्डा दुनियादार केड़ा हो सकता है। वड्डा होया दुनियादार, हुण ओह अपनी मर्जी नाल तां लंका छड्ड के जाण लई तैयार नहीं सी। रावण कोई आपे थोड़ा मरना चाहुंदा सी, आपे तो जाना नहीं चाहता सी संसार छड़ के, बल्कि उसे मिथास का एक हिस्सा है कि काल नू, मौत नू उसने अपने पावे नाल बन्या होया सी। पावे मिथास क्यों बन्या सी? ताकि मैं साबित कर सकां एक काल मेरे अधीन है, मैं काल दे अधीन नहीं। पर उन्हें यह पता नहीं सी, ये फैसला तेरा नहीं। हम बाबा कबीर जी का यह अज वाला शब्द इस फैसले को बड़ा स्पष्ट करते हैं। रावण अपनी मर्जी नाल ते जाना ही नहीं चाहता कि मैं दुनिया छड़ के लंका छड़ के चला जावा, पर उन्हों बन के चलाया गया। आपे जरा ना जावे उन्हों बन के चलाया जाता है। हथकड़ियां क्यों बनियां? क्योंकि कोई आपे नहीं जाना चाहता, बन लो। गुरु नानक ने भी यह गल आखी, वड्डा हो दुनियादार, गल संगल कहत चलाया। ते जिंदे गल विच संगल पिया हो वो आपे थोड़ा चलिया हुंदा, वो ते चलाया हुंदा। उन्हूं जिन्ने गल संगल पाया वो चला रहा है। दुनियादार वड्डा है। हुण बाबा कबीर जी ने उस दुनियादार दे मुहावरे नूं स्पष्ट किया, कहन लगे जिन गढ़ कोट के कंचन के, जिन्हें सुने कहते मिथास विच कहते कि गढ़ किला कंचन दा सोने दा बनाया होया सी, उन्दे विचों दी रहायश वो आप जाना भी नहीं सी चाहता, चला गया। जिन गढ़ कोट के कंचन के, छोड़ गया सो रावण। रावण उन्हें छड़ के जाना पे चाहुंदा नहीं सी, जे चाहुंदा ते काल नूं अपने पावे नाल क्यों बणदा। हुण इत्थे एक गल लफ्ज़ विच्चों लिया ने, कहिंदे ने जे तैनूं पता है भी रावण दी मर्जी नहीं चली, उन्हें अपनी रहिश लई इन्ना वड्डा दुनियादार बन के इन्ना साजो समान इकट्ठा कीता, काल नूं पावे नाल बन लिया ताकि मैनू मौत दा डर ना रहे, मैं मरा ना। ये गल दूजे पासे प्रहलाद दे पिता हरनाकश ते भी आउंदी।
ਹਰਨਾਕਸ਼ ਨੇ ਵੀ ਇਹੋ ਗੱਲ ਸੋਚੀ ਸੀ ਮੈਂ ਮਰਾਂ ਨਾ ਧਰਤੀ ਤੇ ਮਰਾਂ ਨਾ ਆਸਮਾਨ ਤੇ ਮਰਾਂ ਨਾ ਅੰਦਰ ਮਰਾਂ ਨਾ ਬਾਹਰ ਮਰਾਂ ਨਾ ਦਿਨੇ ਮਰਾਂ ਨਾ ਰਾਤ ਮਰਾਂ ਕੀ ਉਹਦੀ ਮਰਜ਼ੀ ਚੱਲ ਗਈ ਉਹਦੀ ਮਰਜ਼ੀ ਤਾਂ ਇਹੋ ਸੀ ਮੈਂ ਨਾ ਮਰਾਂ ਕੋਈ ਵੀ ਦੁਨੀਆ ਦਾ ਮਨੁੱਖ ਨਹੀਂ ਮਰਨਾ ਚਾਹੁੰਦਾ ਪਰ ਗੁਰੂ ਨੇ ਬਾਣੀ ਅੰਦਰ ਬੜੀ ਖੂਬਸੂਰਤ ਇੱਕ ਗੱਲ ਆਖੀ ਕਹਿਣ ਲੱਗੇ ਜੋ ਮੈਂ ਚਿਤਵਾਂ ਨਾ ਕਰੇ ਜੋ ਮੈਂ ਸੋਚਾਂ ਉਹ ਮੇਰੀ ਸੋਚ 'ਤੇ ਨਹੀਂ ਚੱਲਦਾ ਅਤੇ ਜੇ ਮੇਰੀ ਸੋਚ 'ਤੇ ਉਹ ਚੱਲਦਾ ਹੀ ਨਹੀਂ ਅਤੇ ਚੱਲਦੀ ਆਉਂਦੀ ਹੈ ਮੇਰੀ ਸੋਚ 'ਤੇ ਉਹ ਚੱਲਦਾ ਨਹੀਂ ਅਤੇ ਫਿਰ ਮੈਂ ਸੋਚਾਂ ਕਿਉਂ ਸੋਚੀ ਜਾਂਦਾ ਮਸਲਾ ਇਹ ਕਹਿਣ ਲੱਗੇ ਜੋ ਮੈਂ ਚਿਤਵਾਂ ਨਾ ਕਰੇ ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤ ਨਾ ਹੋਏ ਉਹ ਆਪਣੀ ਮਰਜ਼ੀ ਵਰਤਦਾ ਤੇਰੀ ਮਰਜ਼ੀ ਉੱਥੇ ਨਹੀਂ ਚੱਲਦੀ ਆ ਲਫ਼ਜ਼ ਜਿਹੜਾ ਪਾਵਨ ਹੈ ਨਾ ਇਹਦੇ ਬੜੇ ਨੇੜੇ ਨੇੜੇ ਦੇ ਦੋ ਅਰਥ ਨੇ ਪਾਵਨ ਨੂੰ ਅਸੀਂ ਇਹ ਵੀ ਆਖਦੇ ਹਾਂ ਸ਼ਰਧਾ ਪਾਵਨਾ ਤੇਰੇ ਮਨ ਦੀਆਂ ਭਾਵਨਾ ਕੀ ਨੇ ਤੇ ਪਾਵਨ ਦਾ ਅਰਥ ਵੀ ਹੈ ਇਹ ਵੀ ਹੈ ਕਿ ਜੋ ਮੇਰੀ ਮਰਜ਼ੀ ਹੋਵੇ ਜੋ ਮੈਨੂੰ ਭਾਉਂਦਾ ਹੋਵੇ ਜੋ ਮੈਨੂੰ ਚੰਗਾ ਲੱਗਦਾ ਹੋਵੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਸ ਲਫ਼ਜ਼ ਦਾ ਮਰਜ਼ੀ 'ਤੇ ਆਧਾਰਿਤ ਵਰਤਣਾ ਗੁਰਬਾਣੀ ਅੰਦਰ ਸਪਸ਼ਟ ਹੈ ਕਹਿਣ ਲੱਗੇ ਭਾਵਨ ਤਿਆਗਿਓ ਰੀ ਤਿਆਗਿਓ ਤਿਆਗਿਓ ਮੈਂ ਗੁਰਮਿਲ ਤਿਆਗਿਓ ਕਹਿਣ ਲੱਗੇ ਮੈਂ ਆਪਣੀ ਮਰਜ਼ੀ ਇੱਥੇ ਭਾਵਨ ਦਾ ਅਰਥ ਮਰਜ਼ੀ ਹੈ ਆਪਣੀ ਮਰਜ਼ੀ ਆਪਣੀ ਸੋਚ ਆਪਣੀ ਵਿਚਾਰ ਛੱਡ ਦਿੱਤੀ ਸੋਚਣਾ ਹੀ ਛੱਡ ਦਿੱਤਾ ਸੋਚਿਆ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕਹਿਣ ਲੱਗੇ ਭਾਵਨ ਤਿਆਗਿਓ ਰੀ ਤਿਆਗਿਓ ਮੈਂ ਆਪਣੀ ਸੋਚ ਭਾਵਨਾ ਛੱਡ ਦਿੱਤੀ ਹੈ ਤਿਆਗ ਦਿੱਤੀ ਹੈ ਅਤੇ ਕਦੋਂ ਤਿਆਗੀ ਹੈ ਜਦੋਂ ਮੈਨੂੰ ਗੁਰੂ ਨੇ ਰਹਿਮਤ ਕਰਕੇ ਸਮਝਾਇਆ ਵੀ ਤੇਰੀ ਮਰਜ਼ੀ ਤਾਂ ਚੱਲਣੀ ਨਹੀਂ ਤੂੰ ਐਵੇਂ ਆਪਣੀ ਮਰਜ਼ੀ 'ਤੇ ਹੜਿਆ ਰਹਿੰਦਾ ਹਰ ਗੱਲ ਵਿੱਚ ਆਪਣੀ ਮਰਜ਼ੀ ਚਲਾਉਣਾ ਚਾਹੁੰਦਾ ਤੂੰ ਕਹਿੰਦਾ ਦੁਨੀਆ ਦਾ ਹਰ ਕੰਮ ਮੇਰੀ ਮਰਜ਼ੀ ਨਾਲ ਹੋਵੇ ਜੋ ਮੈਂ ਚਾਹਾਂ ਉਹ ਸੰਸਾਰ ਕਰੇ ਕਹਿਣ ਲੱਗੇ ਜਦੋਂ ਦਾ ਮੈਨੂੰ ਗੁਰੂ ਨੇ ਇਹ ਗੱਲ ਸਮਝਾਈ ਨਾ ਵੀ ਤੇਰੀ ਮਰਜ਼ੀ ਨਹੀਂ ਚੱਲਣੀ ਤੂੰ ਤਾਂ ਗੁਲਾਮ ਹੈ ਤੂੰ ਤਾਂ ਬੰਧਨ ਵਿੱਚ ਹੈ ਤੂੰ ਆਪਣੀ ਮਰਜ਼ੀ ਨਾਲ ਕੁਝ ਵੀ ਤੈਨੂੰ ਇਹ ਜੇ ਛੋਟੇ ਛੋਟੇ ਬੰਧਨ ਪਾ ਦਿੱਤੇ ਗਏ ਨੇ ਜਿਹੜੇ ਜਨਮ ਦੇ ਨਾਲ ਹੀ ਪੈ ਗਏ ਨੇ ਮਸਲਨ ਭੁੱਖ ਇੱਕ ਬੰਧਨ ਹੈ ਉਹਦਾ ਬੱਝਿਆ ਹੋਇਆ ਮਨੁੱਖ ਦਿਨ ਰਾਤ ਕਿਰਤ ਪਿਆ ਕਰਦਾ ਦੌੜਿਆ ਫਿਰਦਾ ਭੁੱਖ ਮਿਟਾ ਲਵਾਂ ਭੁੱਖ ਮਿਟਦੀ ਨਹੀਂ ਭੁੱਖਿਆ ਭੁੱਖ ਨਾ ਉਤਰੀ ਜਿਵੇਂ ਨਾ ਫਰੀਆਂ ਪਾਰ ਬੜੀ ਕੋਸ਼ਿਸ਼ ਕੀਤੀ ਭੁੱਖ ਮਿਟ ਜਾਏ ਕੁਝ ਹੋਰ ਕਮਾ ਲਾਂ ਭੁੱਖ ਮਿਟ ਜਾਏ ਭੁੱਖ ਮਿਟਦੀ ਨਹੀਂ ਭੁੱਖ ਇੱਕ ਬੰਧਨ ਬਣ ਗਏ ਇੱਕ ਗੁਲਾਮ ਮੈਂ ਭੁੱਖ ਦਾ ਗੁਲਾਮੀ ਦਾ ਬੰਨਿਆ ਹੋਇਆ ਉਸਦਾ ਗੁਲਾਮ ਹੋਇਆ ਹੋਇਆ ਦਿਨ ਰਾਤ ਦੌੜਿਆ ਫਿਰਨਾ ਨਾ ਮੈਨੂੰ ਦਿਨੇ ਚੈਨ ਨਾ ਰਾਤ ਨੀਂਦ ਹੈ ਗੁਲਾਮੀ ਹਾਂ ਕਈ ਵਾਰ ਕੋਸ਼ਿਸ਼ ਕਰਨਾ ਕੁਝ ਸਮੇਂ ਲਈ ਇਸ ਦੀ ਗੁਲਾਮੀ ਤੋਂ ਬਾਹਰ ਨਿਕਲਾਂ ਪਰ ਨਿਗਾਹ ਵਰਤ ਰੱਖਣ ਵਾਲੇ ਕੌਣ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ ਮੈਂ ਕੁਝ ਖਾਧੇ ਬਿਨਾਂ ਵੀ ਰਹਿ ਸਕਣਾ ਪਰ ਕਿੰਨੀ ਕੁ ਦੇਰ ਰਹਿ ਸਕਣਾ ਗੁਲਾਮ ਤਾਂ ਗੁਲਾਮ ਹੈ ਤੂੰ ਭੁੱਖ ਦਾ ਗੁਲਾਮ ਹੈ ਰਹਿ ਨਹੀਂ ਸਕੇਗਾ ਮਨੁੱਖ ਦੀ ਜ਼ਿੰਦਗੀ ਕਈਆਂ ਪਾਸਿਆਂ ਤੋਂ ਗੁਲਾਮੀ ਨਾਲ ਘਿਰੀ ਹੋਈ ਹੈ ਇਸ ਲਈ ਜਿਹੜਾ ਗੁਲਾਮ ਹੈ ਉਹਦੀ ਆਪਣੀ ਕੋਈ ਮਰਜ਼ੀ ਨਹੀਂ ਹੁੰਦੀ
ਗੁਲਾਮ ਦੀ ਕਾਦੀ ਮਰਜ਼ੀ ਤੇ ਤੂੰ ਚਾਹਨਾ ਹੈ ਮੇਰੀ ਮਰਜ਼ੀ ਚੱਲੇ। ਕਹਿਣ ਲੱਗੇ ਜੇ ਮਰਜ਼ੀ ਚੱਲ ਸਕਦੀ ਹੁੰਦੀ ਤਾਂ ਰਾਵਣ ਦੀ ਚੱਲ ਜਾਂਦੀ, ਜੇ ਮਰਜ਼ੀ ਚੱਲ ਸਕਦੀ ਹੁੰਦੀ ਤਾਂ ਹਰਨਾਕਸ਼ ਦੀ ਚੱਲ ਜਾਂਦੀ। ਉਹ ਜਿਹੜਾ ਵੱਡਾ ਹੋਇਆ ਦੁਨੀਆਦਾਰ ਗੱਲ ਸੰਗਲ ਘੱਤ ਚਲਾਇਆ ਉਹਦੀ ਚੱਲ ਜਾਂਦੀ, ਪਰ ਵਿਸ਼ਵਾਸ ਕਰ ਮਰਜ਼ੀ ਤੇਰੀ ਨਹੀਂ ਚੱਲਣੀ। ਕਹਿਣ ਲੱਗੇ ਕਾਹੇ ਤੂੰ ਅਜੇ ਵੀ ਆਪਣੀ ਮਰਜ਼ੀ ਤਿਆਗਣ ਲਈ ਤਿਆਰ ਨਹੀਂ, ਜਿੱਤ ਹੈ ਮਨ ਭਾਵਨ। ਕਿਸ ਲਈ? ਮਨ ਦੀ ਮਰਜ਼ੀ, ਮਨ ਦੀਆਂ ਭਾਵਨਾ, ਮਨ ਦੀ ਸੋਚ ਦੇ ਆਧਾਰ ਤੇ ਜਿਉਣਾ ਚਾਹੁੰਦਾ। ਜੋ ਮੇਰਾ ਮਨ ਕਹੇ ਮੈਂ ਉਹ ਕਰਾਂ। ਕਾਹੇ ਕੀ ਜਿੱਤ ਹੈ ਮਨ ਭਾਵਨ। ਹੁਣ ਮਸਲਾ ਆ ਗਿਆ। ਕਹਿਣ ਲੱਗੇ ਭਲਾ ਛੋਟੀਆਂ ਛੋਟੀਆਂ ਜਿਹੜੇ ਬੰਧਨ ਨੇ, ਗੁਲਾਮੀਆਂ ਨੇ, ਉਹ ਤਾਂ ਤੂੰ ਕੁਝ ਸਮੇਂ ਲਈ ਉਹਨਾਂ ਤੋਂ ਬਾਹਰ ਨਿਕਲੇਗਾ। ਮਨੁੱਖ ਕਈ ਵਾਰ ਸੰਸਾਰ ਦੀ ਕਿਸੇ ਅਦਾਲਤ ਤੋਂ ਨਸ ਭੱਜ ਕੇ ਨਿਕਲ ਜਾਂਦਾ, ਕੁਝ ਦਿਨ ਫੜਿਆ ਨਹੀਂ ਜਾਂਦਾ। ਗੁਰੂ ਨੇ ਵੀ ਬਾਣੀ ਵਿੱਚ ਆਖ ਦਿੱਤਾ, ਮਨਸਾਂ ਦੀ ਬਾਣੋਂ ਕੋਈ ਨਸ ਭੱਜ ਨਿਕਲੇ, ਹਰ ਦੀ ਬਾਣੋਂ ਕੋਈ ਕਿੱਥੇ ਜਾਇਆ। ਕੋਈ ਮਨੁੱਖ ਸੰਸਾਰ ਦੀ ਕਿਸੇ ਸਰਕਾਰ ਦੇ ਸਾਹਮਣੇ ਬਗਾਵਤ ਕਰ ਲਏ, ਮੈਂ ਤੇਰਾ ਕਾਨੂੰਨ ਨਹੀਂ ਮੰਨਦਾ, ਕਿੰਨੀ ਕੁ ਦੇਰ ਬਗਾਵਤ, ਆਖਰ ਬਗਾਵਤ ਦੱਬ ਜਾਂਦੀ, ਖਤਮ ਹੋ ਜਾਂਦੀ। ਕਹਿਣ ਲੱਗੇ ਇਹ ਤਾਂ ਸੰਸਾਰਿਕ ਬੰਧਨ ਨੇ, ਗੁਲਾਮੀਆਂ ਨੇ, ਪਰ ਮੇਰੇ ਰੱਬ ਨੇ ਤੇਰੇ 'ਤੇ ਇੱਕ ਬੰਧਨ ਉਹ ਪਾ ਦਿੱਤਾ ਹੈ ਜਿਹੜਾ ਸੰਸਾਰ ਦੇ ਹਰ ਮਨੁੱਖ 'ਤੇ, ਜਿਹੜੇ ਬੰਧਨ ਵਿੱਚੋਂ ਕੋਈ ਵੀ ਨਹੀਂ ਛੁੱਟ ਸਕਦਾ। ਜੀ ਉਹ ਕਿਹੜਾ ਬੰਧਨ ਹੈ? ਕਾਲ, ਕਾਲ ਅਕਾਲ ਖਸਮ ਕਾ ਕੀਆ ਇਹ ਪਰਪੰਚ ਬੰਧਾਵਨ। ਪਰਪੰਚ ਕਹਿੰਦੇ ਨੇ ਅਡੰਬਰ, ਇਹ ਸਾਰਾ ਸੰਸਾਰ ਕੀ ਹੈ? ਇੱਕ ਪ੍ਰਪੰਚ ਹੈ ਰੱਬ ਦਾ, ਰੱਬ ਦਾ ਬਣਾਇਆ ਹੋਇਆ ਪ੍ਰਪੰਚ। ਕਹਿਣ ਲੱਗੇ ਸਾਰਾ ਪ੍ਰਪੰਚ ਰਚ ਕੇ ਰੱਬ ਨੇ ਇੱਕ ਬੰਧਾਵਨ, ਬੰਧਨ ਪਾ ਦਿੱਤਾ। ਉਹ ਬੰਧਨ ਕੀ? ਕਿ ਉਸ ਅਕਾਲ ਨੇ ਉੱਤੇ ਇੱਕ ਕਾਲ ਛੱਡ ਦਿੱਤਾ। ਲਓ ਇੱਕ ਲਫ਼ਜ਼ ਇੱਥੇ ਰੁਕਣਾ ਚਾਹੁੰਦਾ, ਕਿਉਂਕਿ ਇੱਥੇ ਕੁਛ ਟੱਪਲਾ ਕਈ ਵਾਰ ਕਈ ਵਿਦਵਾਨਾਂ ਨੇ ਖਾਧਾ ਹੈ ਕਿ ਕਾਲ ਅਕਾਲ ਖਸਮ ਕਾ ਕੀਆ, ਕਿ ਕਾਲ ਅਤੇ ਅਕਾਲ ਖਸਮ ਦੇ ਬਣਾਏ ਹੋਏ ਨੇ। ਨਹੀਂ, ਇਹਦਾ ਮਤਲਬ ਖਸਮ ਫਿਰ ਤੀਜਾ ਹੋ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਅਕਾਲ ਨੂੰ ਖਸਮ ਆਖਿਆ ਗਿਆ ਹੈ। ਅਕਾਲ ਪੁਰਖ ਨੂੰ ਅਸੀਂ ਸਰਵ ਸ਼ਕਤੀਮਾਨ ਮੰਨਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਬਾਣੀ ਪੜ੍ਹੋ, ਉੱਥੇ ਅਕਾਲ ਨੂੰ ਪਰਮਾਤਮਾ ਆਖਿਆ ਗਿਆ ਹੈ। ਇੱਥੇ ਸਿਰਫ ਕੇਵਲ ਅਨਵੈ ਕਰਨ ਲੱਗਿਆਂ ਵਿਸਰਾਮ ਦੇਣ ਦਾ ਫਰਕ ਹੈ। ਉਹ ਕੀ ਹੈ? ਕਾਲ ਅਕਾਲ ਖਸਮ ਕਾ ਕੀ ਆ, ਜਿਹੜਾ ਕਾਲ ਹੈ ਅਕਾਲ ਖਸਮ ਦਾ ਕੀਤਾ ਹੋਇਆ, ਜਿਹਦੇ ਤੇ ਕਾਲ ਨਹੀਂ ਆਉਂਦਾ। ਇਹ ਕਾਲ ਉਹਨੇ ਬਣਾਇਆ ਜਿਹਦੇ ਤੇ ਕਾਲ ਨਹੀਂ ਆਉਂਦਾ। ਮ੍ਰਿਤ ਮੰਡਲ ਜੱਗ ਸਾਜਿਆ ਜਿਉ ਬਾਲੂ ਘਰ ਬਾਰ, ਮੇਰੇ ਰੱਬ ਨੇ ਇਹ ਮ੍ਰਿਤ ਮੰਡਲ ਭਾਵ ਮੌਤ ਦਾ ਘਰ ਬਣਾਇਆ ਹੈ, ਪਰ ਆਪ ਨਹੀਂ ਮਰਦਾ।
ਕੀਤੀ ਸੀ ਇੱਕ ਵਾਰ ਵੀ ਦੇਖੋ ਅਜੀਬ ਗੱਲ ਹੈ ਤੂੰ ਰੱਬ ਹੈ ਪ੍ਰਭੂ ਤੂੰ ਮੌਤ ਬਣਾਈ ਹੈ ਕਿਸੇ ਹੋਰ ਨੇ ਤਾਂ ਬਣਾਈ ਨਹੀਂ ਪਰ ਤੂੰ ਆਪਣੇ ਜੋਗੀ ਬਿਲਕੁਲ ਨਹੀਂ ਰੱਖੀ ਨਾ ਉਹ ਮਰੇ ਨਾ ਹੋਵੇ ਸੋਗ ਉਹ ਮਰਦਾ ਨਹੀਂ ਬਲਕਿ ਮੌਤ ਤੋਂ ਇੰਨਾ ਦੂਰ ਹੈ ਕਿ ਜਿਹੜਾ ਉਹਦੇ ਵਿਹੜੇ ਵੀ ਜਾਵੇ ਉਹਨੂੰ ਕਹਿੰਦਾ ਮੌਤ ਨਾਲ ਲੈ ਕੇ ਨਾ ਆਵੀਂ ਸਭ ਤੋਂ ਪਹਿਲਾਂ ਤੇਰੀ ਮੌਤ ਖਤਮ ਕਰਾਂ ਹਰ ਕੇ ਸੇਵਕ ਜੋ ਹਰ ਪਾਏ ਤਿੰਨ ਕੀ ਕਥਾ ਨਿਰਾਰੀ ਰੇ ਉਹ ਆਵੇ ਨਾ ਜਾਏ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ ਉਹ ਮਰਨਗੇ ਨਹੀਂ ਕਿਉਂਕਿ ਰੱਬ ਦੇ ਘਰ ਵਿੱਚ ਮੌਤ ਨਹੀਂ ਆ ਸਕਦੀ ਪਰ ਮੌਤ ਬਣਾਈ ਕਿਸੇ ਹੋਰ ਨੇ ਨਹੀਂ ਉਸੇ ਰੱਬ ਨੇ ਬਣਾਈ ਕਾਲ ਅਕਾਲ ਖਸਮ ਕਾ ਕਿਆ ਉਸ ਅਕਾਲ ਖਸਮ ਜਿਹੜਾ ਪ੍ਰਭੂ ਜਿਹਦੇ 'ਤੇ ਮੌਤ ਨਹੀਂ ਆਉਂਦੀ ਉਸਨੇ ਇਹ ਕਾਲ ਰੂਪ ਮੌਤ ਦਾ ਇੱਕ ਬੰਧਨ ਇੱਕ ਐਸਾ ਗ੍ਰਿਪ ਬਣਾ ਦਿੱਤਾ ਸਾਰੇ ਸੰਸਾਰ 'ਤੇ ਕਿ ਦੁਨੀਆਂ ਦਾ ਕੋਈ ਵੀ ਮਨੁੱਖ ਉਸ ਗ੍ਰਿਪ ਤੋਂ ਬਾਹਰ ਨਹੀਂ ਕੋਈ ਵੀ ਬਾਹਰ ਨਹੀਂ ਗੁਰੂ ਨੇ ਬਾਣੀ ਵਿੱਚ ਕਿਉਂ ਕਹਿ ਦਿੱਤਾ ਜੋ ਦਿਸੇ ਜੋ ਦਿਸੇ ਸੋ ਸਗਲ ਬਿਨਾਸੇ ਰਾਜੇ ਰਈਅਤ ਸਿਕਦਾਰ ਕੋਏ ਨਰਸੀਓ ਰਾਜੇ ਰਈਅਤ ਸਿਕਦਾਰ ਕੋਏ ਨਰਸੀ ਨੰਗੇ ਆਉਣ ਨੰਗੇ ਜਾਣਾ ਕੋਏ ਨਰ ਰਾਜਾ ਰਾਣਾ ਕੋਏ ਨਰ ਹੈ ਰਾਜਾ ਰਾਣਾ ਕਿਸੇ ਨੇ ਨਹੀਂ ਰਹਿਣਾ ਉਸ ਅਕਾਲ ਨੇ ਜਿੰਦੇ ਤੇ ਮੌਤ ਨਹੀਂ ਆਉਂਦੀ ਉਹਨੇ ਮੌਤ ਦੀ ਇੱਕ ਜੇਵਰੀ ਰੱਸੀ ਸਾਰੇ ਸੰਸਾਰ ਦੇ ਗਲ ਵਿੱਚ ਪਾ ਦਿੱਤੀ ਉਸ ਰੱਸੀ ਦੇ ਬੰਧਨ ਤੋਂ ਕੋਈ ਵੀ ਨਹੀਂ ਬਚਿਆ ਹੋਇਆ ਦੁਨੀਆਂ ਦਾ ਕੋਈ ਮਨੁੱਖ ਇਹ ਨਹੀਂ ਕਹਿ ਸਕਦਾ ਇਹ ਤਾਂ ਕਹਿ ਸਕਦਾ ਮੈਂ ਸਾਰੀ ਜ਼ਿੰਦਗੀ ਬਿਮਾਰ ਨਹੀਂ ਹੋਇਆ ਇਹ ਕਹਿ ਸਕਦਾ ਸਾਰੀ ਜ਼ਿੰਦਗੀ ਝੂਠ ਨਹੀਂ ਬੋਲਿਆ ਪਰ ਇਹ ਕੋਈ ਨਹੀਂ ਕਹਿ ਸਕਦਾ ਕਿ ਮੈਂ ਸਾਰੀ ਜ਼ਿੰਦਗੀ ਜਿਉ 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 ਕੇ ਇੱਕ ਐਸੇ ਪੜਾਅ 'ਤੇ ਪੁੱਜਿਆ ਮੈਂ ਮਰ ਨਹੀਂ ਸਕਦਾ ਜਿਸ ਮਨੁੱਖ ਨੇ ਸਰੀਰ ਕਿਉਂਕਿ ਸਰੀਰ ਇੱਕ ਇਹੋ ਜਿਹੀ ਰੱਸੀ ਹੈ ਮੈਂ ਹੋਰ ਅਰਜ਼ ਕਰਦੇ ਹਾਂ ਜਿਸ ਮਨੁੱਖ ਨੇ ਕਾਲ ਤੋਂ ਬਚਣ ਦੀ ਗੱਲ ਅਕਾਲ ਦੀ ਬੰਧਨ 'ਤੇ ਮੁਕਤ ਹੋਇਆ ਉਹਨੇ ਪਹਿਲਾਂ ਸਰੀਰ ਦੀ ਸਤਾ ਤੋਂ ਉੱਚਾ ਉੱਠਿਆ ਕਿਉਂਕਿ ਸਰੀਰ ਦਿਸਦਾ ਅਤੇ ਦਿਸਣ ਵਾਲੀ ਚੀਜ਼ ਮਰਦੀ ਹੈ ਗੁਰਬਾਣੀ ਦਾ ਫੈਸਲਾ ਜੇ ਤੂੰ ਮਰਨਾ ਨਹੀਂ ਬੰਧਨ ਮੁਕਤ ਹੋਣਾ ਹੈ ਕਾਲ ਤੋਂ ਤਾਂ ਤੈਨੂੰ ਸਰੀਰ ਦੀ ਸਤਾ ਤੋਂ ਉੱਚਾ ਉੱਠਣਾ ਪਏਗਾ ਤੈਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਮੈਂ ਸਰੀਰ ਨਹੀਂ ਲਓ ਪਹਿਲਾਂ ਆਹ ਗੱਲ ਸਮਝਣ ਦੀ ਲੋੜ ਹੈ ਹੁਣ ਜਦੋਂ ਉਹ ਸਮਝ ਲੈਂਦਾ ਮੈਂ ਸਰੀਰ ਨਹੀਂ ਹੁਣ ਉਹਦਾ ਕੋਈ ਬੰਦ ਕੱਟੀ ਜਾਏ ਉਹ ਤਾਂ ਸਰੀਰ ਹੈ ਹੀ ਨਹੀਂ ਜਦੋਂ ਸਮਝ ਲੈਂਦਾ ਮੈਂ ਸਰੀਰ ਨਹੀਂ ਤਾਂ ਵਿਸ਼ਵਾਸ ਕਰੋ ਉਸ ਟਾਈਮ 'ਤੇ ਉਹਦੀ ਕੋਈ ਖੋਪਰੀ ਲਾ ਦੇਵੇ ਸਰੀਰ ਤਾਂ ਹੈ ਨਹੀਂ ਜਦੋਂ ਉਸਨੂੰ ਵਿਸ਼ਵਾਸ ਹੋ ਜਾਏ ਮੈਂ ਸਰੀਰ ਨਹੀਂ ਫਿਰ ਉਸਨੂੰ ਕੋਈ ਆਰੇ ਨਾਲ ਚੀਰ ਦੇਵੇ ਸਰੀਰ ਨੂੰ ਚੀਰ ਰਿਹਾ ਨਾ ਮੈਂ ਸਰੀਰ 'ਤੇ ਹਾਂ ਨਹੀਂ ਇਹ ਜੋ ਕੁਝ ਹੈ ਉਹ ਸਰੀਰ ਕਰਕੇ ਹੈ ਜੋ ਦੀਸੇ ਸੋ ਸਗਲ ਬਨਾਸੇ ਜਿਸ ਦਿਨ ਉਹ ਸਰੀਰ ਦੀ ਸਤਾ ਤੋਂ ਉੱਚਾ ਉੱਠ ਜਾਂਦਾ ਉਸ ਦਿਨ ਉਹ ਤਤੀਆਂ ਲੋਹਾਂ 'ਤੇ ਬੈਠਾ ਹੈ ਕੋਈ ਦੁੱਖ ਨਹੀਂ ਸੋ ਸਰੀਰ ਦੀ ਸਤਾ ਤੋਂ ਉੱਚਾ ਉੱਠਣਾ ਗੁਰੂ ਤੇਗ ਬਹਾਦਰ ਸਾਹਿਬ ਨੇ ਇਸੇ ਲਈ ਆਖ ਦਿੱਤਾ ਕਹਿਣ ਲੱਗੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ ਸੁਖ ਸਨੇ ਅਰਪਹਿ ਨਹੀਂ ਜਾਂ ਕੰਚਨ ਮਾਟੀ ਮਾਨੇ ਨੈਣੀ ਦਿਆ ਨੈ ਉਸਤਤ ਜਾਂ ਕੇ ਲੋਭ ਮੋਹ ਅਭਿਮਾਨ
हर खोगते रहे न्यार ना है माने अपमाना। ये सारा कुछ शरीर तक है। कह लगे जिस दिन शरीर दे बंधन तो उच्चा उठना है ते क्योंकि अकाल पुरख शरीर नहीं और निर्गुण स्वरूप है उनके विच तू जोत बन के ता समा सकने जे तू आखे मैं शरीर बन के उनके विच समा जावां नहीं इसलिए शरीर की सता तू उठना पाएगा ते जिस दिन तू शरीर की सता छड़ेगा उस दिन हो जाएगा जोत फिर की होएगा अकाल ते काल जेड़ा है उन्हों बनान वाला अकाल है। कहन लगे जेड़ा संसार अंदर पैदा होया भावे वह रावण वर्गा सी भावे वह सोने के महलों में रहन का अपना विश्वास रखता सी पर उन्हों छड़ के जाना पिया शरीर करके। पर जिस दिन काल अकाल खसम का किया ए प्रपंच बंधा हमन समझ लिया भी सारे प्रपंच का बंधन जेड़ा है दुनिया का सब तो वड्डा बंधन जेड़ा है ओ है काल जिंदे तो कोई नहीं बच सकता। हुण सवाल है भी उस काल तो किवें बचिया जाए उहदा जवाब सी आखिरी लाइन विच कहे कबीर ते अंते मुक्ते कहे कबीर ते अंते मुक्ते जिन हिरदे राम रसायन क्योंकि मेल हिरदे नाल है ते हिरदा भी अधिक है हिरदा भी निर्गुण है शरीर दा पोस्टमार्टम करके कदे किसी ने हिरदा काढ़ के वखरा नहीं किया कि वह हिरदा केड़ा है जिंदे विच रब रहिंदा है। लगे उस निर्गुण का संबंध निर्गुण नाल जुड़ सकता है सरगुण नाल नहीं इसलिए कहे कबीर ते अंते मुक्ते जिन हिरदे राम रसाए आहे कीजत है मन भावन आहे कीजत है मन भावन जिन गाड़े ओठ किए कंचन के छोड़ गया सो रावण कहे कीजत है मन भावन कहे कीजत है मन देख रावण की मर्जी नहीं चली वो सोने दे महल बनांदा रहा वो काल नू पावे नाल बन के काल तो बचन की कोशिश करता रहा पर काल अकाल खसम का किया ए प्रपंच बंधावन वो बच न सकया है प्रपंच सारा उसकी गिरफ्त विच है ग्रिप विच है उनके बंधन विच है इसलिए जे रावण की मर्जी नहीं चली जे हरनाकश की मर्जी नहीं चली तू अपनी मर्जी चलाने की कोशिश क्यों कर रहे हैं
कहे की जित है मन भावन। तू अपने मन की मर्जी चलाण की कोशिश ना कर, उन दे सामने उन दी मर्जी दे सामने तेरे मन की मर्जी नहीं चल सकती। इन्हां शब्दों नाल खिमां दा जाचक हाँ, फतेह बुलाओ। वाहिगुरु जी का खालसा, वाहिगुरु जी की।